ਭੱਜ ਦੌੜ ਭਰੀ ਜ਼ਿੰਦਗੀ 'ਚ ਜਿੱਥੇ ਹਰ ਇਨਸਾਨ ਆਪਣੀ ਦਿਲੀ ਚਿੰਤਾ ਜ਼ਾਹਰ ਕਰ ਰਿਹਾ ਹੈ, ਉੱਥੇ ਹੀ ਫਿਰੋਜ਼ਪੁਰ ਦਾ ਇੱਕ ਐਸਾ ਇਨਸਾਨ ਹੈ ਜੋ ਬੇਜ਼ੁਬਾਨ ਪੰਛੀਆਂ ਦੇ ਖਾਣੇ ਤੇ ਰਹਿਣ ਦੀ ਵੀ ਚਿੰਤਾ ਕਰ ਰਿਹਾ ਹੈ। ਗੱਲ ਕਰ ਰਹੇ ਹਾਂ ਫਿਰੋਜ਼ਪੁਰ ਦੇ ਰਹਿਣ ਵਾਲੇ ਡਾਕਟਰ ਚਰਨਜੀਤ ਸਿੰਘ ਦੀ, ਜਿਨ੍ਹਾਂ ਨੇ ਆਪਣੇ ਘਰ ਵਿੱਚ ਕਾਫੀ ਜ਼ਿਆਦਾ ਪੇੜ ਪੌਦੇ ਲਗਾਏ ਹੋਏ ਨੇ ਤੇ ਇਹਨਾਂ ਉੱਪਰ ਹੀ ਪੰਛੀਆਂ ਦੇ ਰਹਿਣ ਦੇ ਲਈ ਆਲ੍ਹਣੇ ਬਣਾਏ ਹੋਏ ਨੇ। ਇਨ੍ਹਾਂ ਆਲ੍ਹਣਿਆਂ 'ਚ ਵੱਖ-ਵੱਖ ਪ੍ਰਜਾਤੀਆਂ ਦੇ ਪੰਛੀ ਆ ਕੇ ਰਹਿ ਰਹੇ ਨੇ। ਇੰਨਾ ਹੀ ਨਹੀਂ, ਪੰਛੀਆਂ ਦੇ ਆਲ੍ਹਣੇ ਬਣਾਉਣ ਤੋਂ ਇਲਾਵਾ ਉਹ ਸਵੇਰ ਦੇ ਸਮੇਂ ਸਭ ਤੋਂ ਪਹਿਲਾਂ ਇਨ੍ਹਾਂ ਪੰਛੀਆਂ ਨੂੰ ਚੋਗਾ ਪਾਉਣ ਤੋਂ ਹੀ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਨੇ। ਜਦੋਂ ਸ਼ਾਮ ਨੂੰ 5:30 ਦਾ ਟਾਈਮ ਹੋ ਜਾਂਦਾ, ਪੰਛੀ ਬਹੁਤ ਜ਼ਿਆਦਾ 100 200 ਦੀ ਤਾਦਾਦ 'ਚ ਆ ਜਾਂਦੇ ਨੇ। ਲੋਕ ਕਾਰਾਂ ਰੋਕ ਕੇ, ਸਕੂਟਰ ਰੋਕ ਕੇ ਮੂਵੀਆਂ ਬਣਾਉਂਦੇ ਨੇ। ਉਸ ਤੋਂ ਬਾਅਦ ਕਈਆਂ ਮੈਂ ਬਈਆਂ ਦੇ ਮੂੰਹ ਸੁਣਿਆ ਜੀ, ਅਸੀਂ ਪੈਰਟ ਹਾਊਸ ਜਾਣਾ ਜੀ, ਆਪਣੇ ਬੱਚਿਆਂ ਨੂੰ, ਬਜ਼ੁਰਗ ਬੰਦੇ ਆਪਣੇ ਪੋਤਿਆਂ ਨੂੰ ਦਿਖਾਉਣ ਆਉਂਦੇ ਨੇ। ਤੇ ਮੈਂ ਉਹਨਾਂ ਨੂੰ ਫਿਰ ਸੁਜੈਸਟ ਕਰਦਾ ਵੀ ਤੁਸੀਂ ਵੀ ਲਾਓ, ਤੇ ਲੋਕਾਂ ਨੇ ਲਾਏ ਵੀ ਹੈ। ਡਾਕਟਰ ਚਰਨਜੀਤ ਸਿੰਘ ਵੱਲੋਂ ਕੀਤਾ ਜਾ ਰਿਹਾ ਇਹ ਉਪਰਾਲਾ ਕਾਬਿਲੇ ਤਾਰੀਫ ਹੈ, ਜੋ ਕਿ ਦੂਜਿਆਂ ਦੇ ਲਈ ਪ੍ਰੇਰਨਾਦਾਇਕ ਹੈ। ਫਿਰੋਜ਼ਪੁਰ ਤੋਂ ਸਨੀ ਚੋਪੜਾ, ਜਗਬਾਣੀ TV।